अस्सलाम वालेकुम। मैं ਤੁਹਾਡਾ ਆਪਣਾ ਬ్రో ਤੇ ਤੁਸੀਂ ਦੇਖ ਰਹੇ ਹੋ ਮੇਰਾ ਚੈਨਲ ਬ్రో ਵਲੌਗਸ। ਤੇ ਅੱਜ ਅਸੀਂ ਲਾਉਣ ਜਾ ਰਹੇ ਹਾਂ ਸਮੋਕ ਅਲਾਰਮ। ਇਹ ਸਾਡੇ ਕੋਲ ਹੀਟ ਅਲਾਰਮ ਆ ਗਿਆ। ਸੋ ਇਹ ਸਾਡੇ ਕੋਲ ਦੋ ਆ ਗਏ ਸਮੋਕ ਅਲਾਰਮ, ਇੱਕ ਹਾਊਸ ਦੇ ਵਿੱਚ ਲਾਈਕ ਫਲੈਟ ਦੇ ਵਿੱਚ ਇੱਕ ਹੀਟ ਅਲਾਰਮ ਤੇ 200 ਸਮੋਕ ਅਲਾਰਮ ਚਾਹੀਦੇ ਹੁੰਦੇ ਆ। ਅਗਰ ਅਪ ਐਂਡ ਡਾਊਨ ਸਟੇਟ ਹੈਗਾ ਸੋ ਫਿਰ 4 ਚਾਹੀਦੇ ਆ। ਸੋ ਅਸੀਂ ਹੁਣ ਇਹਨਾਂ ਦੀ ਪ੍ਰੈਪਰੇਸ਼ਨ ਕਰ ਲਾਂਗੇ। ਕਨੈਕਟਰ ਬਲੌਕ, बेस एंड 2 स्क्रू कर लेंगे टाइट। दोनों साइडों पे इस तो बाद असी ओपन करांगे हीट अलार्म। इहदा कनैक्टर कट के असी कनैक्टर ब्लॉक च वायरां फीड कर लेंगे। सेम तिन्ने ही इदां करांगे असी पहले, उस तो बाद असी इन्हां नूं सीलिंग दे उपर हैंग कर लेंगे। कवर लाना ज़रूरी है। बैटरी ऑन कर लेंगे, पेपर कटांगे बाहर, बैटरी होगी डायरैक्ट। सो होने रेडी है। इदां असी तीन ही कर लेंगे पहले प्रिपेयर, उस तो बाद असी इन्हां नूं सीलिंग ते करांगे स्ट्रिप, फिर असी इन्हां नूं करांगे टेस्ट। लो जी, वायरां असी कालियां हैगियां कनैक्टर ब्लॉक दे विच कनैक्ट। सो सेम इदां ही तिन्नी असी पहले यह कनैक्टर ब्लॉक प्रिपेयर कर लांगे। हुण असी सीलिंग दे उपर पहले बेस लावांगे। बेस स्क्रू कर लांगे असी, उस तो बाद वायरां स्ट्रिप करांगे तो फिर असी कनैक्ट करांगे। सो देखते हैं। एक स्क्रू तो गया लग तो लग गया स्क्रू। मेक श्योर कर लो कि अच्छी तरह स्क्रू लग गए हों क्योंकि लूस ना हो। वायरां कर लेंगे स्ट्रिप। अर्थ कर लेंगे आपस ट्विस्ट कर लेंगे। सो उस तो बाद असी ये अर्थ स्लीविंग पावांगे।
ਵਾਇਰਾਂ ਸਟ੍ਰਿਪ ਹੋ ਗਈਆਂ। ਹੁਣ ਅਸੀਂ ਇਹਦੇ ਉੱਤੇ ਕਨੈਕਟਰ ਬਲੋਕ, ਜਿਹਦੇ ਵਿੱਚ ਅਸੀਂ ਸਮੋਕ ਅਲਾਰਮ ਦਾ ਕਨੈਕਟਰ ਆਲਰੇਡੀ ਕਨੈਕਟ ਕਰਕੇ ਰੱਖਿਆ ਹੋਇਆ, ਸੋ ਅਸੀਂ ਇੱਥੇ ਕਨੈਕਟ ਕਰ ਦਾਂਗੇ ਹੁਣ। ਸੋ ਫਸਟ ਆਫ ਬਰਾਊਨ ਕਨੈਕਟ ਕਰਾਂਗੇ। ਬਰਾਊਨ ਦੇ ਵਿੱਚ ਇਹ ਹੈਗੀ ਆ ਮੇਨ ਵਾਇਰ ਲਾਈਵ, ਜਿਹਦੇ ਵਿੱਚ ਕਰੰਟ ਆ ਰਿਹਾ। ਸੋ ਇਹ ਦੋ ਗ੍ਰੇ ਵਾਇਰਾਂ ਹੋ ਗਈਆਂ ਇੰਟਰਲਿੰਕ ਕਰਨ ਵਾਸਤੇ। ਸੋ ਇਹ ਜਾਣਗੀਆਂ ਸੋ ਉਸ ਤੋਂ ਬਾਅਦ ਸਾਡੇ ਕੋਲ ਆ ਗਈਆਂ ਬਲੈਕ ਵਾਇਰਾਂ ਨਿਊਟਰਲ। ਸੋ ਅਸੀਂ ਨਿਊਟਰਲ ਐਡ ਕਰ ਦਾਂਗੇ ਬਲੂ ਦੇ ਨਾਲ। ਸੋ ਪਰ ਹਮੇਸ਼ਾ ਹੀ ਬਲੈਕ ਨਿਊਟਰਲ ਹੋਏਗੀ, ਬਰਾਊਨ ਹੋਏਗੀ ਲਾਈਵ, ਇੰਟਰਲਿੰਕ ਹੋਏਗੀ ਇੰਟਰਲਿੰਕ। ਐਰਥ ਸਲੀਵਿੰਗ ਪਾ ਦਾਂਗੇ ਐਰਥ ਵਾਇਰ ਦੇ ਉੱਪਰ। ਇਹਨਾਂ ਨੂੰ ਅਸੀਂ ਕਰ ਦਾਂਗੇ ਇੱਕ ਕਨੈਕਟਰ ਬਲੋਕ ਦੇ ਵਿੱਚ ਕਨੈਕਟ। ਸੋ ਸਾਡਾ ਕਨੈਕਟਰ ਰੈਡੀ ਹੈ। ਹੁਣ ਅਸੀਂ ਨਾਈਸਲੀ ਇਹਨੂੰ ਬੇਸ ਦੇ ਅੰਦਰ, ਜਿਹਦੇ ਟਰਮੀਨਲ ਹੈਗੇ ਉਹਦੇ ਵਿੱਚ ਅਸੀਂ ਇਹਨਾਂ ਨੂੰ ਹੈਕ ਕਰ ਦਾਂਗੇ ਨਾਈਸਲੀ। ਉਸ ਤੋਂ ਬਾਅਦ ਆ ਜਾਏਗੀ ਇਹਦੀ ਸਮੋਕ ਅਲਾਰਮ ਦੀ ਬੇਸ। ਸੋ ਸਟਾਰਟਿੰਗ 'ਚ ਅਸੀਂ ਜਿਹੜੇ ਬੇਸ ਦੇ ਉੱਪਰ ਦੋ ਸਕਰੂ ਟਾਈਟ ਕੀਤੇ ਸੀਗੇ, ਉਹਨਾਂ ਉੱਪਰ ਚੱਲ ਗਈ ਆ ਇਹ ਬੇਸ। ਤੋਂ ਅਸੀਂ ਇਹਨਾਂ ਨੂੰ ਹੁਣ ਟਾਈਟ ਕਰ ਦਾਂਗੇ ਫੁੱਲੀ ਇਸ ਬੇਸ ਦੇ ਨਾਲ। ਇਹ ਬੇਸ ਹੋ ਗਈ ਰੈਡੀ। ਹੁਣ ਸਾਡਾ ਆਏਗਾ ਸਮੋਕ ਅਲਾਰਮ ਇਹਦੇ ਉੱਪਰ। ਇਹ ਸਮੋਕ ਅਲਾਰਮ ਆ ਗਿਆ ਸਾਡਾ, ਅਤੇ ਇਹਨੂੰ ਅਸੀਂ ਕਰ ਦਾਂਗੇ ਕਨੈਕਟ। ਕਨੈਕਟ ਕਰਨ ਤੋਂ ਬਾਅਦ ਸਮੋਕ ਅਲਾਰਮ ਨੂੰ ਅਸੀਂ ਬੇਸ ਦੇ ਉੱਪਰ ਸਟਿਕ ਕਰ ਦਾਂਗੇ ਨਾਈਸਲੀ। ਲਓ ਜੀ।